ਲੋ ਵੀਰੇ ਸਵੇਰ ਦੇ 6:30 ਹੋ ਚੁੱਕੇ ਨੇ ਤੇ ਬਸ ਚੱਲਣ ਦੀ ਤਿਆਰੀਆਂ ਨੇ। ਸਾਰੇ ਜਣੇ A to Z ਸਾਰੇ ਤਿਆਰ ਨੇ ਤੇ ਤੁਹਾਨੂੰ ਮਿਲਦੇ ਆ ਰਸਤੇ ਜਿੱਥੇ ਰੁਕੇ, ਜਾਂ ਮਾੜਾ ਮੋਟਾ ਵਲੌਗ ਕੰਟੀਨਿਊ ਕੀਤਾ ਤਾਂ ਮਿਲਦੇ ਆ ਤੁਹਾਨੂੰ ਉੱਥੇ। ਤੇ ਹੋਰ ਜੇ ਕਿਤੇ ਰਸਤੇ 'ਚ ਕੋਈ ਵਿਊ ਵਧੀਆ ਆਇਆ ਉਹ ਵੀ ਦਿਖਾਉਂਦੇ। बिस्कुट कितने बैग च बैग कितने हो? अनुभव कोल है ना, पा दे यार अनुभव, पा दे बिस्कुट पा दे। देखो स्नो कवर्ड माउंटेन्स, वो कितने सोहने लग रहे हैं। फोन च इकन दा व्यू दिखा नहीं सकदा मैं, जिन्ना हुण अखी देख सकदे आ इन्ना क सोहना लग रहा ना व्यू। हाँ जी होगी गुड मॉर्निंग। तो ठंड काफ़ी ज़्यादा साढ़े नाल दे बहुत पिछे रह गए सी, तां करके हुण रुके हैं उरे। पता नहीं किहड़ा शहर है उरे, इस पता नहीं सानू, इस करके हुण असीं उरे रुके हुए हैं। असीं 2 जाने सी, वो पिछे रह गए काफ़ी। ते आ सारा पहाड़ असीं A to Z वो शिखर तो उपर तो नीचे उतर के आए हैं। सारा पहाड़ आ पुल दे आ हुण शहर पता नहीं किहड़ा आ रहा अगे, ते देखदे आं बाकी किहड़े आउंदे ने। ਉਹ आ रहे ने साडे दोस्त, ਉਹ देखो ਉਹ आ रहे ने, पिछे रह गए सी काफ़ी। वो नीचे ब्यास दरिया जा रहा, देखो कितनी मझां बैठी ने जी। काफ़ी शांति आ रही।
ਪਾਣੀ ਦੀ ਆਵਾਜ਼ ਬਹੁਤ ਵਧੀਆ ਲੱਗ ਰਹੀ ਹੈ ਉਰੇ ਸੁਣਨ ਲਈ। ਉੱਥੇ ਪਰਲੀ ਸਾਈਡ ਲੈਂਡਸਲਾਈਡ ਵੀ ਹੋਈ ਸੀ, ਥੋੜ੍ਹੇ ਥੋੜ੍ਹੇ ਪੱਥਰ ਦਿਖ ਰਹੇ ਸੀ ਉੱਪਰੋਂ ਗਿਰੇ। ਆ ਗਏ ਸਾਡੇ ਨਾਲ ਦੇ। ਥੋੜਾ ਲੇਟ ਹੋ ਗਏ ਸੀ, ਮੂਰੇ ਇੱਕ ਵੀ ਗੱਡੀ ਲੱਗ ਜਾਵੇ ਤਾਂ 5-10 ਮਿੰਟ ਦਾ ਗੈਪ ਪੈ ਜਾਂਦਾ। ਇਹਨਾਂ ਮੂਰੇ ਇੱਕ ਗੱਡੀ ਲੱਗ ਗਈ ਸੀ, ਉਹਦੇ ਕਰਕੇ ਇਹਨਾਂ ਨੂੰ ਲੇਟ ਹੋ ਗਏ ਸੀ ਇਹ। ਹਾਂਜੀ ਵੀਰੇ ਪੌਂਤਰ ਪਹੁੰਚ ਗਏ ਤੇ ਪੰਪ ਤੇ ਰੁਕਿਆ। ਠੰਡ ਬਹੁਤ ਜ਼ਿਆਦਾ ਤੇ ਰਸਤਾ ਵੀ ਬਹੁਤ ਸੋਹਣਾ ਸੀ, ਪਹਾੜ ਵਾਲੇ ਸੀਨਿਕ ਵਿਊ ਸੀ ਖਾਸਾ, ਤਾਂ ਬਹੁਤ ਜ਼ਿਆਦਾ ਇੱਧਰ ਵੀ ਤੇ ਬਹੁਤ ਵਧੀਆ ਰਸਤਾ ਸੀਗਾ ਤੇ ਠੰਡ ਵੀ ਖਾਸੀ ਸੀਗੀ। ਤੇ ਹੁਣ ਅਸੀਂ ਪੌਂਤਰ ਪਹੁੰਚ ਗਏ ਪੰਪ ਤੇ, ਫਿਰ ਥੋੜ੍ਹੇ ਦੇਰ ਰੁਕੇ ਹਾਂ ਤੇ ਥੋੜ੍ਹਾ ਬਹੁਤਾ ਦਿਖਾਉਂਦੇ ਤੁਹਾਨੂੰ ਆਲੇ ਦੁਆਲੇ ਦੇ ਵਿਊ ਦਿਖਾਉਂਦੇ, ਕਾਫੀ ਵਧੀਆ ਵਿਊ ਆਲੇ ਦੁਆਲੇ। ਇੱਧਰ ਪਿੱਛੇ ਬਿਆਸ ਦਰਿਆ ਜਾ ਰਿਹਾ, ਇੱਧਰ ਵੀ ਪਹਾੜੀ ਹੈ ਕਾਫੀ ਬੜੀ। ਕੁਛ ਨਹੀਂ ਕਹਿਆ ਤੈਨੂੰ, ਤੇਰਾ ਆੜੀ ਹੈ ਦੇਖ। ਤੇਰਾ ਤਾਂ ਡੰਡੇ ਨੇ ਕਿ ਮੇਰੇ ਨੇ? ਮੈਂ ਇੱਕ ਕੱਲਾ ਪਹਾੜਾਂ ਵਾਲੇ ਕੁੱਤੇ ਦਾ ਨਾ ਫਰਕ ਖਾਸੇ ਹੁੰਦੇ ਨੇ ਨਾ, ਉੱਕਣ ਦਾ ਸਰੀਰ ਹੋ ਜਾਂਦਾ ਇਹਨਾਂ ਦਾ ਉਰੇ ਰਹਿ ਕੇ। ਆਹ ਦੇਖੋ ਸਾਡਾ ਡਾਕੂ ਮੰਗਲ, ਡਾਕੂ ਦੇਖੋ ਕੀ ਬਣੀ ਫਿਰਦਾ ਨੰਦੀ ਸਾਡਾ। ਚਲੋ ਲੜਪੋ ਮਾਰ ਕੇ ਸਿਰ ਪਾੜ। ਇਹ ਸਾਡੀਆਂ ਦੋਨੇ ਐਟਮਾਂ ਲੜਦੀਆਂ ਰਹਿੰਦੀਆਂ ਨੇ। ਕੱਲ ਵੀ ਪਰਸ ਜਿੱਦਣ ਸਟਾਰਟਿੰਗ ਡੇ ਸੀ ਉਦੋਂ ਵੀ ਲੜ ਪਏ ਸੀ ਇਹ। ਪੰਪ ਤੇ ਹੀ ਲੜੇ ਸੀ ਤਾਂ ਵੀ, ਉਦੋਂ ਵੀ ਪੰਪ ਤੇ ਖੜੇ ਸੀ ਇਹ। ਲੱਗਦਾ ਨਾ ਜਮੀ ਹੋਏ ਇਹ ਲੁਟੇਰਾ ਹੁੰਦਾ।
ਹੁਣ ਅਸੀਂ ਪਹੁੰਚ ਗਏ ਮਨੀਕਰਨ ਸਾਹਿਬ ਤੇ ਹੁਣ ਦਰਸ਼ਨ ਕਰਦੇ ਹਾਂ ਅਸੀਂ ਇੱਥੇ। ਮਨੀਕਰਨ ਸਾਹਿਬ ਪਹੁੰਚ ਗਏ ਅੱਜ 7:30 ਤੁਰੇ ਸੀ ਮੰਡੀ ਤੋਂ ਤੇ ਹੁਣ ਟਾਈਮ ਹੋ ਗਿਆ 10:30 ਹੋ ਗਏ। 3 ਘੰਟੇ 3.25 ਘੰਟੇ ਦੇ ਵਿੱਚ ਅਸੀਂ ਉਰੇ ਰਾਤ ਅੱਧਾ ਘੰਟਾ ਸਾਡਾ ਖਰਾਬ ਵੀ ਹੋ ਗਿਆ ਸੀ ਤੇ ਤਾਂ ਕਰਕੇ ਹੁਣ ਅੱਧਾ ਘੰਟਾ ਥੋੜ੍ਹਾ ਲੇਟ ਸੀ ਜਾਣੀ। ਅਸੀਂ 2.5 ਘੰਟੇ ਤੇ ਅਸੀਂ 100 ਕਿਲੋਮੀਟਰ ਕਵਰ ਕਰ ਲਿਆ ਤੇ ਹੁਣ ਮਨਾਲੀ ਜਾਣਾ ਅੱਜ। ਇੱਥੋਂ ਦਰਸ਼ਨ ਕਰਦੇ ਹਾਂ ਫਿਰ ਮਨਾਲੀ ਚੱਲਦੇ ਹਾਂ। ਉਰੋਂ ਠੰਡ ਬਹੁਤ ਜ਼ਿਆਦਾ ਹੋ ਰਹੀ ਹੈ ਉਰੇ ਕਿਉਂਕਿ ਬਰਫ਼ ਵਾਲੇ ਪਹਾੜ ਨੇੜੇ ਆ ਗਏ ਨੇ ਨਾ। ਠੰਡ ਬਹੁਤ ਜ਼ਿਆਦਾ, ਹੱਥ ਦੇਖੋ ਬਿਲਕੁਲ ਲਾਲ ਹੋਏ ਪਏ ਨੇ, ਹੱਥ ਨੱਕ ਮੂੰਹ ਸਾਰਾ ਕੁਝ ਲਾਲ ਹੋਇਆ। ਜੈਕਟਾਂ ਦੇਖੋ ਬਹੁਤ ਕਿੰਨੇ ਕੱਪੜੇ ਪਏ ਨੇ, ਮਫਲਰ ਵਗੈਰਾ ਸਾਰਾ ਕੁਝ। ਗਲਾਸ ਦੇ ਵਿੱਚ ਵੀ ਠੰਡ ਲੱਗ ਰਹੀ ਸੀਗੀ, ਇੰਨੇ ਹੱਥ ਸੁੰਨ ਹੋਏ ਪਏ ਨੇ, ਆ ਉਂਗਲੀਆਂ ਐ ਦੁਖਦੀਆਂ ਨੇ ਹਲੇ ਵੀ। ਬਹੁਤ ਠੰਡ ਸੀਗੀ। ਟੈਂਪਰੇਚਰ ਉਰੇ ਤਾਂ ਦਿਖਾ ਰਿਹਾ 9 ਡਿਗਰੀ ਦਿਖਾ ਰਿਹਾ। ਹੁਣੇ ਚੈੱਕ ਕਰਿਆ ਸੀ ਜੀ 9 ਡਿਗਰੀ ਟੈਂਪਰੇਚਰ ਦਿਖਾ ਰਿਹਾ। ਮਨੀਕਰਨ ਸਾਹਿਬ ਦਾ ਰਸਤਾ ਬਹੁਤ ਵਧੀਆ, ਭੌਂਤਰ ਤੋਂ ਕਾਫੀ ਵਧੀਆ ਰਸਤਾ ਬਣਿਆ ਹੋਇਆ ਵਧੀਆ। ਅਸੀਂ ਸਪੀਡ ਨਾਲ ਉੱਥੋਂ ਭੌਂਤਰ ਤੋਂ ਅਸੀਂ ਮਨੀਕਰਨ ਸਾਹਿਬ ਇੱਕ 1.5 ਘੰਟੇ ਦੇ ਵਿੱਚ ਆ ਗਏ ਸੀ। 40 ਕਿਲੋਮੀਟਰ 1.5 ਘੰਟੇ ਦੇ ਵਿੱਚ ਜਾਂ 1.25 ਘੰਟੇ ਦੇ ਵਿੱਚ ਕਰ ਲਿਆ। ਕਾਫੀ ਵਧੀਆ ਰਸਤਾ ਬਣਿਆ ਹੋਇਆ ਮਨੀਕਰਨ ਸਾਹਿਬ ਦਾ। ਤੇ ਮਨੀਕਰਨ ਸਾਹਿਬ ਜਦ ਆਪਾਂ ਮਨੀਕਰਨ ਸਾਹਿਬ ਦੇ ਐਂਟਰ ਕਰਦੇ ਹਾਂ, ਐਂਟਰੈਂਸ ਦੇ ਲੈਫਟ ਹੈਂਡ ਸਾਈਡ 'ਤੇ ਆਉਂਦਾ ਗੁਰਦੁਆਰਾ ਸਾਹਿਬ ਆਪਣਾ। ਤੇ ਰਸਤੇ 'ਚ ਪਹਿਲਾਂ ਇਸ ਤੋਂ ਕਸੌਲ ਆਉਂਦਾ, ਰਸਤੇ 'ਚ ਮਨੀਕਰਨ ਸਾਹਿਬ ਤੋਂ ਪਹਿਲਾਂ। ਪਹਾੜ ਬਹੁਤ ਉੱਚੇ ਉੱਚੇ ਨੇ, ਦੇਖੋ ਪੇੜ ਦੇਖੋ ਕਿੰਨੇ ਛੋਟੇ ਛੋਟੇ ਲੱਗ ਰਹੇ ਨੇ। ਜਾਂ ਦੇਖੋ ਗੁਰਦੁਆਰਾ ਸਾਹਿਬ 'ਚੋਂ ਭਾਫ਼ ਕਿਵੇਂ ਨਿਕਲ ਰਹੀ ਹੈ। ਇੱਥੇ ਵੀ ਜਾਂਦੇ ਹਾਂ, ਥੋੜ੍ਹੀ ਦੇਰ ਅਸੀਂ ਦੋਸਤਾਂ ਦਾ ਵੇਟ ਕਰ ਰਹੇ ਹਾਂ ਕਿਉਂਕਿ ਅਸੀਂ ਲਗੇਜ ਦੇਖਣਾ, ਲਗੇਜ ਦਾ ਹੱਲ ਕਰਨਾ, ਜਾਂ ਮੋਟਰਸਾਈਕਲ 'ਤੇ ਛੱਡ ਕੇ ਜਾਂਦੇ ਹਾਂ ਜਾਂ ਦੇਖਦੇ ਹਾਂ ਬੈਗਾਂ ਨੂੰ ਜਮ੍ਹਾਂ ਕਰਾ ਕੇ ਫਿਰ ਅਸੀਂ ਮੱਥਾ ਟੇਕਣ ਜਾਂਦੇ ਹਾਂ ਕਿਉਂਕਿ ਇਹਦੇ ਵਿੱਚ ਸਾਡੇ ਸਾਰਾ ਸਮਾਨ ਆ, ਇਸ ਲਈ ਅਸੀਂ ਇੱਕ ਬੈਗ ਇਕੱਲੇ ਨਹੀਂ ਛੱਡ ਸਕਦੇ। ਡੀਸੀ ਦੀ ਤਾਂ ਕੁਲਫੀ ਬਣੀ ਪਈ ਆ, ਹੱਥ ਪੂਰੇ ਕੰਬ ਰਹੇ ਨੇ। ਠੰਡ ਪੂਰੀ ਲੱਗ ਰਹੀ ਹੈ। ਉਹ ਨੀਚੇ ਖੜੇ ਉਹਨਾਂ ਨੂੰ ਦੱਸ ਕਰਨ ਨੂੰ ਨੀਚੇ ਬਹੁਤ ਗਰਮ ਆ। ਦੇਖੋ ਪਾਣੀ ਕਿਵੇਂ ਉਬਲ ਰਿਹਾ, ਆ ਦੇਖੋ ਪਾਣੀ ਦੇਖੋ ਕਿਵੇਂ ਉਬਲ ਰਿਹਾ। ਦੇਖੋ ਉਹ ਲੋਹੇ 'ਚ ਵੀ ਲੋਹਾ ਬਹੁਤ ਗਰਮ ਜ਼ਿਆਦਾ, ਕਿਵੇਂ ਪਾਣੀ ਉਬਲ ਰਿਹਾ। ਤੇ ਇੱਕਣ ਦੇਖੋ ਚੌਲ ਬਣਦੇ ਨੇ ਉਹਦੇ, ਉਹ ਦੇਖੋ ਬਾਬਾ ਜੀ ਕਰ ਰਹੇ ਨੇ। ਦੇਖੋ ਇੱਕਣ ਗਰਮ ਪਾਣੀ ਹੁੰਦਾ ਜੀ ਇਹਨਾਂ ਦੇ ਵਿੱਚ ਭਰ ਕੇ ਹੁੰਦੇ ਨੇ। ਦੇਖੋ